ये संस्था ये संप्रदा ये टकसाल धनिया की है मंगतिया की नहीं। वो होया जो दोनों पास गुत्थम गुत्था आने लगे तो पुलिस ने इतने गोली चलाती। कोई कहता निरंकारी ने चलाई उनके बंद ने किन्ने चलाई असं रब जाने पर निरंकारियों को रफल सी उ। अच्छा फौजा सिंह जोशी ने मारी। जोशी कौन सी? जोशी DSP से। अच्छा DSP ने गोली मारी? हाँ उन्हें मारी, उन्हें गोली मारी नेड़े मारी पिस्तौल दी। 14-15-16 बंदे मर गए, कोई 70-80 जख्मी हो गए। जदों जख्मी हुए सी टकसाल दे बहुते सिंह। अच्छा शहीद हुए सी खंड कीर्तियां 8 सिंह ते 9 सिंह। हुण उदां तो साडे नाल व्यवहार उन्हां दा चंगा नहीं सिंघां पर टौड़े नूं वेख के उन्हां दा व्यवहार बदल गया। प्लीज ਤੁਹਾਡੇ ਵਾਲੇ ਸ਼ਬਦ ਜਿਹੜੇ ਕਿ ਸਬਕ ਨਹੀਂ ਸੀ ਜੀ ਉਹਨੂੰ ਪਾਇਆ ਤੇ ਉਹ ਸਾਰੇ ਡਰ ਜੇ ਗਏ, ਠੰਭਰ ਗਏ। ਸੰਤ ਦੇ ਜਰਨੈਲ ਸਰ ਉਹਨੂੰ ਜਿੰਦਾ ਸ਼ਹੀਦ ਕਹਿੰਦੇ ਹੁੰਦੇ ਸੀ। ਉਹ ਸਾਰੀ ਰਾਤ ਮੁਰਦੇਖਾਨੇ 'ਚ ਪਿਆ ਰਿਹਾ। ਉਹ ਕਹਿੰਦੇ ਅਸੀਂ ਇੱਦਾਂ ਨਹੀਂ ਚੱਲਣ ਦਿਆਂਗੇ ਜੇ ਉਹ ਫਲਾਣਾ ਢੀਂਗਾ। ਪੁਲਿਸ ਵਾਲੇ ਤਾਂ ਡਰ ਗਏ ਤੁਹਾਡੇ ਤੋਂ। ਉਹ ਐਂ ਕਰ ਅਮਰੀਕ ਸਿੰਘ ਦੇ ਕਹਿੰਦਾ ਜੇ ਤੁਹਾਡੇ ਕੋਲ ਰਫਲਾਂ ਸਾਡੇ ਕੋਲ ਵੀ ਹੈਗੀਆਂ, ਆਓ ਫਿਰ ਪਹਿਲਾਂ ਤੁਹਾਡੇ ਨਾਲ ਨਿਪੇੜ ਲਈਏ। ਹੁਕਮਨਾਮਾ ਕੀ ਜਾਰੀ ਕੀਤਾ? ਇਹ ਨਿਰੰਕਾਰੀਆਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣਾ, ਇਹਨਾਂ ਦਾ ਵਿਰੋਧ ਕਰਨਾ, ਇਹਨਾਂ ਨੂੰ ਵਧਣ ਫੁੱਲਣ ਤੋਂ ਰੋਕਣਾ, ਉਹ ਸਾਰਾ ਕੁਛ। ਸੰਤ ਕਹਿੰਦੇ ਮੰਨ ਲਿਆ ਕਿ ਤੁਸੀਂ ਕਿਸੇ ਨੂੰ ਲਾਹ ਨਹੀਂ ਸਕਦੇ, ਉਹਨੂੰ ਖੁੱਡੇ ਦਾ ਕਰ ਸਕਦੇ ਹੋ। ਤੌੜਾ ਅੰਦਰ ਖਾਤੇ ਸਮਝਣ ਰਿਹਾ ਸੀ, ਉਹਨੂੰ ਸਪੋਰਟ ਕਰਦਾ ਸੀ। ਸੰਤ ਕਹਿੰਦੇ ਤੁਹਾਡੀ ਮਜਬੂਰੀ ਹੋ ਸਕਦੀ ਸਰਕਾਰ ਦੀ, ਮੇਰੀ ਕੋਈ ਮਜਬੂਰੀ ਨਹੀਂ। ਇੱਥੇ ਉਮਰਾਨੰਗਲ ਨੂੰ ਵੀ ਸੰਤਾਂ ਨੇ ਬੋਲਣ ਨਹੀਂ ਦਿੱਤਾ, ਜਿਹੜਾ ਇੱਥੇ ਮੇਲਾ ਲੱਗਦਾ ਬਾਬੇ ਬਕਾਲੇ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪ੍ਰੀਤ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੈ ਕਿ ਲਗਾਤਾਰ ਇੱਕ ਲੜੀ ਦੇ ਤਹਿਤ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਕਿਉਂਕਿ ਜਦੋਂ ਗੱਲ 6 ਜੂਨ ਦੀ ਆ ਜਾਂਦੀ, ਵੈਸੇ 6 ਜੂਨ ਦੀ ਇਹਨੂੰ ਬੜਾ ਪਿੱਛੇ 'ਤੇ ਲੈਣਾ ਪੈਣਾ। ਜੇ ਅਸੀਂ ਕਹੀਏ ਪਿੱਛੋਂ ਕਿੰਨਾ ਕੁ, ਤਾਂ ਘੱਟੋ ਘੱਟ ਜੂਨ 1984 ਤੋਂ 10 ਸਾਲ ਤੁਹਾਨੂੰ ਮਗਰ ਜਾਣਾ ਪੈਣਾ। ਹੁਣ ਕਈਆਂ ਦੇ ਮਨ 'ਤੇ ਖਿਆਲ ਆਵੇਗਾ ਇਹ ਨਵੀਆਂ ਗੱਲਾਂ ਕੱਢ ਮਾਰੀਆਂ, 10 ਸਾਲ ਪਿੱਛੇ ਜਾਣਾ ਪੈਣਾ। ਹਾਂ ਬਿਲਕੁਲ ਪਿੱਛੇ ਜਾਣਾ ਪੈਣਾ, ਸਾਨੂੰ ਪਿਛੋਕੜ ਵੇਖਣਾ ਪੈਣਾ, ਕਿਹੜੇ ਮਾਮਲੇ ਭਖੇ ਸੀ, ਕਿਹੜੇ ਫੈਡਰਲ ਢਾਂਚੇ ਦੀ ਗੱਲ ਕੀਤੀ ਗਈ, ਕਿਹੜਾ ਫੈਡਰਲ ਢਾਂਚੇ ਦੀ ਗੱਲ ਕਰਦਾ ਕਰਦਾ ਧਰਮ ਯੁੱਧ ਮੋਰਚਾ ਬਣ ਗਿਆ, ਕਿਹੜੇ ਧਰਮ ਯੁੱਧ ਮੋਰਚੇ ਦੇ ਵਿੱਚੋਂ ਅੱਗੇ 84 ਬਣਦਾ। ਕੁਝ ਸੱਜਣ ਇਸ ਨੂੰ ਆਪਣੀ ਖੋਜ ਦੇ ਮੁਤਾਬਕ ਪਾਣੀਆਂ ਦੀ ਜੰਗ ਵੀ ਕਹਿ ਦਿੰਦੇ ਨੇ। ਬੜੀ ਪ੍ਰਕਾਰ ਦੀਆਂ ਗੱਲਾਂ ਆਉਂਦੀਆਂ ਨੇ, ਪਰ ਆਓ ਜਾਣਦੇ ਹਾਂ ਇੱਕ ਸਵਾਲ ਜੋ ਬਹੁਤਾਤ ਲੋਕਾਂ ਦਾ, ਜੋ ਲੋਕ ਕਮੈਂਟਸ ਦੇ ਵਿੱਚ ਵੀ ਕਰਦੇ ਨੇ ਕਿ ਬਾਬਾ ਜਰਨੈਲ ਸਿੰਘ ਇੱਕਦਮ ਕਿਵੇਂ ਉੱਭਰੇ। ਇੱਕਦਮ ਨਹੀਂ ਉੱਭਰੇ। ਪਹਿਲੀ ਗੱਲ ਤਾਂ ਇਹ ਹੈ ਕਿ ਸੰਤ ਕਰਤਾਰ ਸਿੰਘ ਨੇ ਜਿਹੜੇ ਕਾਰਜ ਕੀਤੇ ਸੀ ਲੋਕਾਂ ਕੋਲੋਂ ਲੁਕੇ ਅਤੇ ਛਿਪੇ ਨਹੀਂ ਸੀ। ਸੰਤ ਕਰਤਾਰ ਸਿੰਘ ਦੇ ਜੋ ਐਮਰਜੈਂਸੀ ਦੇ ਦੌਰਾਨ ਨਗਰ ਕੀਰਤਨ ਕੱਢੇ ਸਨ, ਪਿੰਡ ਪਿੰਡ ਜਾ ਕੇ ਜੋ ਪ੍ਰਚਾਰ ਕੀਤਾ ਸੀ, ਇੱਕ ਬੜਾ ਵੱਡਾ ਵਿਦਿਆਰਥੀਆਂ ਦਾ ਜਥਾ ਲੈ ਕੇ, ਇਹ ਗੱਲਾਂ ਕੋਈ ਲੁਕੀਆਂ ਛਿਪੀਆਂ ਨਹੀਂ ਸੀ ਰਹਿ ਗਈਆਂ। ਕਈਆਂ ਤਾਂ ਪਿੰਡਾਂ ਦੇ ਨਾਮ ਬਦਲ ਦਿੱਤੇ ਸੀ। ਕਹਿਣ ਲੱਗੇ ਵੀ ਆਹ ਤੁਹਾਡੇ ਪਿੰਡ ਦਾ ਨਾਮ ਕੀ ਹੈ? ਉਹ ਕਹਿੰਦੇ ਜੀ ਸਾਡੇ ਪਿੰਡ ਦਾ ਨਾਮ ਫਲਾਣਾ। ਕਹਿੰਦੇ ਨਹੀਂ ਇਹ ਨਾਮ ਨਹੀਂ, ਤੁਹਾਡੇ ਪਿੰਡ ਦਾ ਆਹ ਨਾਮ ਹੋਣਾ ਚਾਹੀਦਾ। ਮੈਂ 1-2 ਐਗਜ਼ਾਮਪਲ ਦੇ ਸਕਦਾ ਹਾਂ, ਪਰ ਮੈਂ ਚਾਹੁੰਦਾ ਨਹੀਂ, ਕਿਉਂਕਿ ਬਾਬਾ ਜੀ ਦੇ ਕਹਿਣ ਤੋਂ ਬਾਅਦ ਉਹ ਪਿੰਡ ਦਾ ਨਾਮ ਤਾਂ ਬਣ ਗਿਆ ਸੀ, ਪਰ ਹਕੀਕਤ ਅਸਲ ਦੇ ਅੰਦਰ ਇਹ ਹੈ ਵੀ ਕਾਗਜ਼ਾਂ ਦੇ ਅੰਦਰ ਉਸ ਚੀਜ਼ ਵੱਲ ਕਿਸੇ ਨੇ ਧਿਆਨ ਨਾ ਦਿੱਤਾ, ਸਮਾਂ ਪਾ ਕੇ ਪ੍ਰਚਲਿਤ ਨਾਮ ਕੀ ਅੱਗੇ ਆ ਗਿਆ। ਪਰ ਮੈਂ ਤੁਹਾਡੇ ਨਾਲ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ। ਉਸ ਤੋਂ ਬਾਅਦ ਸੰਤ ਕਰਤਾਰ ਸਿੰਘ ਜੀ ਦਾ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਤੋਂ ਬਾਅਦ ਉਹਨਾਂ ਦਾ ਅਕਾਲ ਚਲਾਣਾ ਹੋ ਜਾਂਦਾ। ਅਕਾਲ ਚਲਾਣੇ ਤੋਂ ਬਾਅਦ ਬਾਬਾ ਜਰਨੈਲ ਸਿੰਘ ਜੀ ਦੇ ਬਾਰੇ ਜਦੋਂ ਚੋਣ ਹੁੰਦੀ ਹੈ ਤਾਂ ਲੋਕ ਕਹਿੰਦੇ ਨੇ ਇਹ ਕਿਹਨਾਂ ਨੂੰ, ਇਹ ਅਭਿਆਸੀ ਜੀ ਨੂੰ। ਬਾਬਾ ਜਰਨੈਲ ਸਿੰਘ ਦਾ ਇੱਕ ਨਾਮ ਅਭਿਆਸੀ ਜੀ ਵੀ ਸੀ। ਗਜ਼ਬ ਉਦੋਂ ਹੋ ਜਾਂਦਾ ਜਦੋਂ ਦਸਤਾਰਬੰਦੀ ਹੋਣ ਲੱਗਦੀ ਹੈ ਕਿ ਸਰਕਾਰਾਂ ਸੋਚਦੀਆਂ ਨੇ ਵੀ ਸੰਤ ਕਰਤਾਰ ਸਿੰਘ ਜੋ ਚੈਲੇਂਜ ਸਨ, ਸ਼ਾਇਦ ਨਵਾਂ ਗੱਭਰੂ ਜਵਾਨ ਆਇਆ, ਤੈਨੂੰ ਕਲਾਵੇ ਦੇ ਵਿੱਚ ਲੈ ਲਵਾਂਗੇ। ਕਹਿਣ ਲੱਗੇ ਜੇ ਕਿਸੇ ਚੀਜ਼ ਦੀ ਲੋੜ ਹੋਵੇ, ਲੋੜ ਦੇ ਅਰਥ ਹੁੰਦੇ ਵੀ ਕਿਸੇ ਤਰੀਕੇ, ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਦਿਆਂ ਵੀ ਕਾਣਾ ਜਿਹਾ ਕਰ ਲਈਏ ਅਤੇ ਸਾਨੂੰ ਦੱਸੋ। ਅਤੇ ਬਾਬਾ ਜਰਨੈਲ ਸਿੰਘ ਦਾ ਪਹਿਲਾ ਲੈਕਚਰ ਮੁਖੀ ਬਣਨ ਤੋਂ ਬਾਅਦ ਗਜ਼ਬ ਦਾ, ਜਿਹਦੇ ਵਿੱਚ ਗੱਲ ਕਹੀ ਜਾਂਦੀ ਹੈ ਵੀ ਇਹ ਸੰਸਥਾ ਇਹ ਸੰਪਰਦਾ ਇਹ ਟਕਸਾਲ ਦਾਨੀਆਂ ਦੀ ਹੈ ਮੰਗਤਿਆਂ ਦੀ ਨਹੀਂ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਜੇ ਲੋੜ ਪਈ ਤਾਂ ਗੁਰੂ ਗੋਬਿੰਦ ਸਿੰਘ ਅੱਗੇ ਝੋਲੀ ਅੱਡ ਲਵਾਂਗੇ, ਪਰ ਜੇ ਤੁਹਾਨੂੰ ਕੁਝ ਚਾਹੀਦਾ ਤਾਂ ਦੱਸੋ, ਅਸੀਂ ਕਿਸੇ ਪ੍ਰਕਾਰ ਤੁਹਾਡੀ ਹੈਲਪ ਕਰ ਸਕੀਏ। ਲੋਕ ਹੱਕੇ ਬੱਕੇ ਰਹਿ ਗਏ ਵੀ ਅਜੇ ਅਭਿਆਸੀ ਜੀ ਗੱਭਰੂ ਜਵਾਨ ਨਵਾਂ ਇੱਡੀ ਛੋਟੀ ਉਮਰ ਕਰੀਬ 30-31 ਸਾਲਾਂ ਦਾ ਅਤੇ ਗੱਲਾਂ ਕਿਸ ਪੱਧਰ ਦੀਆਂ। ਬਸ ਇੱਥੋਂ ਅਗਲਾ ਪੜਾਅ ਆਰੰਭ ਹੋ ਜਾਂਦਾ ਹੈ, ਉਹ ਆਪਾਂ ਤਰਤੀਬ ਦਰ ਤਰਤੀਬ ਜੋੜਦੇ ਰਹਾਂਗੇ। ਮੇਰੇ ਨਾਲ ਅੱਜ ਫਿਰ ਨੇ ਭਾਈ ਮੁਕਮ ਸਿੰਘ ਅਤੇ ਮੈਂ ਆਇਆ ਵਾਂ ਅੰਮ੍ਰਿਤਸਰ ਦੀ ਧਰਤੀ 'ਤੇ। ਵੀਰਾਂ ਨੂੰ ਲੱਭਦਾ ਲਵਾਉਂਦਾ ਮੈਂ ਅੱਪੜ ਜਾਣਾ ਹੁੰਦਾ, ਲੁਧਿਆਣੇ ਤੋਂ ਚੱਲਦਾ ਵਾਂ
चलदा चलदा कोई ना कोई सज्जन मित्र एक तलाश में रहना वा तो उन्होंने सज्जना के कोल अपड़ जाना वा जिन्होंने चश्मदीद ने कुछ देखिया। आओ आप होर भी बाबा जरनैल सिंह बारे जानते हैं और मोर्चे बारे जानते हैं क्योंकि बाबा जरनैल सिंह जी तो भी पहला संत करतार सिंह जी के नाल भाई मुकम सिंह जी रहे ने, उस तो बाद बाबा जरनैल सिंह जी की दस्तारबंदी तो लैके शहादत तक नाल रहे ने, तो शहादत तो लैके हुण उस टकसाल नाल खन या संस्था नाल खन ये गल्लां बात दियां ने, पर आप सारे मुद्दे जानकारियां लैने आ। सब तो पहला तुहाडे सभना वल्लों स्वागत करदा गुरमुखो वाहिगुरू जी का खालसा वाहिगुरू जी की फतेह। जी भाई साहब आप गल करते हैं बाबा जरनैल सिंह बारे, कुछ लोगों का जिवें मैं पहले एपीसोड दे विच गल कीती सी भी एकदम किवें उभर गए बाबा जरनैल सिंह चढ़दी जी उम्र एकदम किवें उभर गए, एकदम लैक्चर देने लोगों का मगर लग जाना, एड्डी वड्डी लहर छिड़ जानी, हकूमतां लई एड्डा वड्डा चैलेंज बन जाना। कहिंदे जी ये कोई शह तो बना नहीं हो सकता, मगर कोई शह सी जिहड़ी उन्हां नूं खड़ियां करदी सी, कुछ लोग ये गल कहिंदे ने। देखो बेनती है कि मैं दे समझदा सब तो वड्डी चीज़ हुंदी है निष्ठा ते कुरबानी जी, सिद्धांतक तौर पर पहरेदारी करनी जी, तो इस तो अगली गल हुंदी है बंदे की वर्किंग दौड़ भज, वो सारिया चीज़ों से संपन्न सन, तो जवानी च सन, दोनों ही संत जवानी च सन। ये एक बड़ी वड्डी महत्वपूर्ण चीज़ सी जिहनूं आपां कदे भी छुटिया नहीं सकते। दूसरी गल है कि मैं ज़्यादा लंबा भी कराँगा तो गल चंगी नहीं लगेगी, 78 दे विच संत बने अगस्त विच, उन्होंने लगातार प्रचार दे विच बहुत तेजी लियांदी, इन्हें दरम्यान वो बंबे भी गए, इधर उधर सज्जे खब्बे शहर से पटना साहब हजूर साहब जाके इधर पंजाब दे विच भी यूपी, इन्हें दो चार महीनों विच उन्हें बहुत तेजी लियांदी। तेजी दे विच लियांदियां होयां वो 78 दा दिन आ गया साखी वाला, वो खंडूर साहब प्रोग्राम चल रहे सी, ते मैं जो मैं अखी देखा मैं वो दसना चाहना उस उन्होंने एक दो दवान ला के आना सी सज्जे खब्बे, तो वो कई कई दवान लाते दिहाड़ी दे, जथे सारे नूं कहता भी तुसी मैं तो अमृतसर चल जाओ, मुड़ के इत्थे हुंदा सी 5-6 दिन का प्रोग्राम, 5 नंबर हाल सराम गुरु रामदास जी हुंदा सी, ते नाल एक दो कमरे संतां नूं मिल जांदे ते आम संगत उत्थे झोले चल जो समान सी रख लेना जी, इदा ही दर्शन तारे करने। उन्होंने दिनों पढ़ाई नहीं सी हुंदी जदों पट जदों अमृतसर आ जांदे सी जी, उन्होंने दिनों कहना भी तुसीं नाम बाणी जपो कीर्तन सुनो ते कथा सुनो, इत्थे संथा नहीं करनी, संथा बाद चलदी सी। होया की कि संत वो जिस दिन आउंदे उस तो पहले दिन असीं ना गतका खेडण वास्ते, असीं गतका खेडदे हुंदे आ जवानी च, बाबे अकाली फूलां दे बुरज दर्शन करन गए उत्थे गतका खेडण लग गए, निहंग सिंघां नाल साडा बड़ा प्यार सी जथेबंदियां दा जो भी, वो गतका खेड के ते थोड़ा जिहा उरां नूं आए ना, ते अगे आउंदिआं वेख्या कि बहुत सारी दुनिया जिहड़ी ना सड़क दे उत्ते पहलां घोड़े लंघ रहे आ, फिर तूतियां वाजियां वाले लंघ रहे आ, फिर होर लंघ रहे आ, फिर चिट्टे जिहे कपड़े किसी ने पाए आ, किसी ने होर पाए आ, ऐदा मतलब कि एक लंबी लाइन जिवें आम तौर पर जलूस के अगे जां आम निकलती है ऐसा एक जा रही है, जाते हुए असं भी उच्ची जगह पर खड़ गए, लोग वेख रहे हैं, कोई सानू उदों तक बहुती जानकारी नहीं सी, जवानी जी सन 80 तो लैके तो 78 तक 18 साल का जवान हुंदा पूरा, अकल तो हुण हुंदी है पर इन्नी गहराई तक नहीं हुंदी, वो उपरी निगाह नाल सब कुछ देखदा हो। असीं एक जगह पर खड़ गए तो वो गतका खेडण तो बाद काली फूलांपुर के बाद एक पहला वो 5-7-8 जिहड़े सी ना वो घोड़ियां दे उत्ते इदां करके बनिया सी उहदे ते आए, उहदे बाद एक होर आए, उहदे बाद एक गड्डी सी जिहड़ी बिना बाडी तो सी, सिर्फ चैसी दे उत्ते लकड़ां ला के ते स्टेज बनी हुई सी, उहदे उपर दो वड्डियां पिछले पासे ड्राइवर दा वो चार छोरे कज्जिया होइआ सी चिट्टे जे कपड़े नाल, ते मूरला पासा खाली सी, ते चैसियां बाद च बनाउंदे हुंदे सी, उदों कल्ली चैसी आउंदी हुंदी सी, मगरले पासे उच्चा बना के तो उहदे दो वड्डे वड्डे कुर्सियां सोफे वर्गियां लाईआं सन, उहनां दे उपर एक ते वो निरंकारी एक ते उहदे घर दी जिहड़ी सी हाँ वो बैठियां होईआं सी, मगरले पासे एक उधर बीबी चौर करदी सी ते उधरले पासे बंदा चौर करदा सी। अच्छा हाँ जी, ये आरंभ होए सी जिथे बीबला गुरद्वारा है उत्थे लागे एक ग्राउंड है बहुत वड्डी रेलवे की ग्राउंड है, उत्थे उन्हां दा समागम सी जो बाद च जानकारी मिली, उदों उत्थों आरंभ करके ते अपने आए इत्थों तक की नूं कहिंदे आ गुरद्वारा लोहगढ़ साहिब दे कोलों हो गए ते बाबे शहीदां दे कोल दी हो गए ते गुरु रामदास सरां हस्पताल लंघ के, उदों अजे हस्पताल बनिया नहीं सी, उदों खाली जिहा थां ते हुंदा सी, इत्थों लंघ के ते गां सुल्तान गेट
ਤੇ ਕਾਲੇ ਫੂਲਾਂ ਦੇ ਬੁਰਜ ਦੇ ਕੋਲ ਦੀ ਲੰਘ ਰਹੇ ਸਨ। ਸਧਾਰਨ ਜਿਹੇ ਕੰਧਾਂ ਕੁੰਧਾਂ ਇਹਨਾਂ ਦਾ ਅੱਜ ਵਰਗਾ ਸ਼ਹਿਰ ਨਹੀਂ ਸੀ। ਤੇ ਅਸੀਂ ਵੀ ਉਹ ਟੁੱਟੀ ਜਿਹੀ ਕੰਧ 'ਤੇ ਖੜ ਕੇ ਅਤੇ ਅਸੀਂ ਵੇਖਣ ਲੱਗ ਗਏ ਕਿ ਇਹ ਖਤਮ ਹੋਣ 'ਤੇ ਅਸੀਂ ਪਾਰ ਲੰਘੀ ਹੈ, ਅਸੀਂ ਅੰਮ੍ਰਿਤਸਰ ਨੂੰ ਆਉਣਾ, ਦਰਬਾਰ ਸਾਹਿਬ ਨੂੰ ਆਉਣਾ ਸੀ। ਉਹ ਕਿਹਾ ਵੀ ਉਹ ਆ ਉਹਦੇ ਉੱਤੇ ਚੌਰ ਕਰਦੇ ਜਾ ਰਹੇ ਸੀ, ਕਈਆਂ ਦੇ ਉੱਤੇ ਇੱਕ ਗੱਡੀ ਦੇ ਉੱਤੇ ਉਹ ਵਾਜੇ ਜਿਹੇ ਰੱਖੇ ਹੋਏ ਸੀ, ਉਹ ਬੋਲੀ ਜਾਂਦੇ ਸੀ, ਇੱਕ 'ਤੇ ਖੜ ਕੇ ਬੋਲੀ ਜਾ ਰਿਹਾ ਸੀ, ਜੋ ਵੀ ਉਹਨਾਂ ਨੂੰ ਉਹ ਮੈਨੂੰ ਚੇਤਾ ਜੁੱਤਾ ਤਾਂ ਹੈ ਨਹੀਂ ਕਿ ਨਗਰਕਾਰੀਆਂ ਦਾ ਸਮਾਗਮ ਠੱਪਾ ਦੀ ਗੱਲ ਕਰਦੇ ਹੋ, ਨਗਰ ਕੀ ਉਹਨਾਂ ਦਾ ਇੱਦਾਂ ਜਲੂਸ ਕੱਢਿਆ ਜਾ ਰਿਹਾ ਸੀ, ਨਗਰ ਕੀਰਤਨ ਨਹੀਂ ਕਹਿ ਸਕਦੇ ਸੋਰੀ, ਜਲੂਸ ਕੱਢਿਆ ਜਾ ਰਿਹਾ ਜਾਂ ਇੱਦਾਂ ਦਾ ਉਹਨਾਂ ਨੇ ਬਣਾਇਆ ਸੀ ਇੱਦਾਂ ਮਾਰਕੀਆ। ਉਹ ਦੋਵਾਂ ਦੇ ਉਹਨਾਂ ਦੇ ਮਗਰ ਪਬਲਿਕ ਜਿਹੜੀ ਸੀ ਉਹ ਫਿਰ ਤੁਰ ਕੇ ਜਾ ਰਹੀ ਸੀ, ਖੁਦ ਦੇਖਿਆ ਸਾਡੇ ਕੋਲ ਦੀ ਗਾਂ ਉਹ ਰਾਮ ਬਾਗ ਨੂੰ ਅਤੇ ਉੱਧਰ ਨੂੰ ਹਾਲ ਗੇਟ ਥਾਣੀ ਹੋ ਗਏ ਅਤੇ ਉੱਥੇ ਆਪਣੇ ਉਹ ਜਿੱਥੇ ਉਹਨਾਂ ਦਾ ਸਮਾਗਮ ਸੀ ਉੱਥੇ ਉਹ ਚਲੇ ਗਏ। ਅਸੀਂ ਉਹ ਜਦੋਂ ਖਤਮ ਹੋਇਆ ਤਾਂ ਅਸੀਂ ਉੱਥੇ ਆ ਗਏ, ਸਾਡਾ ਕੋਈ ਬਹੁਤਾ ਉਦੋਂ ਸਾਨੂੰ ਜਾਣਕਾਰੀ ਵੀ ਨਹੀਂ ਸੀ। ਉਸੇ ਰਾਤ ਸੰਤ ਜਰਨੈਲ ਸਿੰਘ ਜੀ ਜਦੋਂ ਵਾਪਸ ਆਏ, ਸ਼ਾਮ ਜੀ ਦਾ ਟਾਈਮ ਸੀ, ਰਹਿਰਾਸ ਦਾ ਟਾਈਮ ਕਹਿ ਲਓ, ਅਤੇ ਉਦੋਂ ਕੋ ਆਏ ਅਤੇ ਉਹਨਾਂ ਨੂੰ ਕਿਸੇ ਨੇ ਦੱਸਿਆ ਜੀ ਅੱਜ ਇੱਥੇ ਨਰਕਾਰੀ ਬੜਾ ਵੱਡਾ ਸਮਾਗਮ ਕਰ ਰਿਹਾ, ਕਿਉਂਕਿ ਉਹ ਤੋਂ ਬਾਹਰੋਂ ਆਏ ਸੀ, ਉਹਨਾਂ ਨੂੰ ਇੱਥੋਂ ਬਾਰੇ ਅੱਜ ਵਰਗੇ ਯੁੱਗ ਵੀ ਨਹੀਂ ਸੀ, TV ਰੇਡੀਓ ਦੂਜੇ ਚੀਜ਼ਾਂ ਵੀ ਰੌਲਾ ਨਹੀਂ ਸੀ ਹੈਗਾ। ਅਤੇ ਉਹ ਸਾਰਾ ਕੁਝ ਹੋਇਆ ਅਤੇ ਉਹ ਉਹਨਾਂ ਕੋਲ ਸ਼ੱਕੀ ਕਰ ਰਹੇ ਸੀ, ਕੋਈ ਬੰਦਿਆਂ ਨੇ ਦੱਸਿਆ ਵੀ ਇਹ ਇੱਦਾਂ ਕਰਕੇ ਲੰਘੇ ਉੱਤੇ ਚੌਰ ਕਰਦੇ ਜਾਂਦੇ, ਅਤੇ ਸੰਤ ਕਹਿੰਦੇ ਸਾਨੂੰ ਕਹਿੰਦੇ ਤੁਸੀਂ ਮਰ ਗਏ ਸੀ ਇਹ ਚੌਰ ਕਰ ਰਹੇ। ਅੱਛਾ, ਇਹ ਗੱਲ ਤੁਹਾਨੂੰ ਕੋਈ ਸਾਰਿਆਂ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਮਖਾਤੋ ਕਰਕੇ ਸਾਰਿਆਂ ਨੂੰ, ਯਾਨੀ ਕਿ ਚੌਖੇ ਸਾਰੇ ਬੰਦਿਆਂ ਨੂੰ, ਉਹ ਤੁਸੀਂ ਮਰ ਗਏ ਸੀ ਇਹ। ਗੁਰੂ ਰਾਮਦਾਸ ਦੇ ਨਗਰੀ 'ਚ ਆ ਕੇ ਬੰਦੇ ਗੰਦਗੀ ਦੇ ਥੈਲੇ ਦੇ ਉੱਤੇ ਚੌਰ ਕਰਦੇ ਜਾਵੇ ਕੋਈ, ਇਹ ਸ਼ਬਦ ਉਹਨਾਂ ਨੇ ਵਰਤੇ। ਚਲੋ ਰਾਤ ਪੈ ਗਈ, ਰਾਤ ਪੈ ਗਈ ਅਤੇ ਸਵੇਰੇ ਉਮਰਾ ਨੰਗਲ ਇੱਥੇ ਆਇਆ ਹੋਇਆ ਸੀ, ਬਾਦਲ ਪਤਾ ਨਹੀਂ ਇੱਥੇ ਹੈਗਾ ਸੀ ਕਿ ਨਹੀਂ ਹੈਗਾ, ਅਤੇ ਉਮਰਾ ਨੰਗਲ ਇੱਥੇ ਸੀ। ਉਹ ਮੰਜੀ ਸਾਹਿਬ ਆ ਗਿਆ, ਸ਼੍ਰੋਮਣੀ ਕਮੇਟੀ ਦਾ ਸੀਨੀਅਰ ਮੇਰੇ ਪ੍ਰਧਾਨ ਵੀ ਸੀ ਅਤੇ ਮੰਤਰੀ ਵੀ ਸੀ, ਮਾਲ ਮੰਤਰੀ ਦੋ ਅਹੁਦੇ ਸੀ ਉਹਦੇ ਕੋਲ, ਅਤੇ ਬਾਦਲ ਦੇ ਨਜ਼ਦੀਕ ਹੀ ਸਨ। ਉਹ ਸਟੇਜ 'ਤੇ ਆਇਆ, ਸੰਤ ਬੋਲੇ, ਉਹ ਬੋਲਿਆ, ਸੰਤ ਬੋਲੇ, ਉਹ ਬੋਲੇ, ਉਹ ਮੁੜ ਕੇ ਸੰਤਾਂ ਨੂੰ ਕਹਿੰਦਾ ਜੀ ਮੇਰੇ ਤੋਂ ਕੋਈ ਪਟਵਾਰੀ SDM ਬਦਲਾਉਣਾ, ਕੋਈ ਤਹਿਸੀਲਦਾਰ ਬਦਲਾਉਣਾ ਤਾਂ ਦੱਸੋ, ਇਹ ਮੇਰੇ ਵਾਸ ਦਾ ਰੋਗ ਨਹੀਂ ਹੈਗਾ, ਉਹਨਾਂ ਦਾ ਸਮਾਗਮ ਰੱਦ ਕਰਾ ਦਿਆ, ਇਹ CM ਦਾ ਮਾਮਲਾ ਜੇ ਇੱਦਾਂ ਕਰਕੇ ਉਹਨੇ ਪੱਲਾ ਝਾੜਤਾ। ਸੰਤ ਕਹਿੰਦੇ ਫਿਰ ਮੈਂ ਤਾਂ ਵਿਰੋਧ ਕਰਾਂਗਾ। ਸੰਤ ਉਹ 5 ਨੰਬਰ ਹਾਲ 'ਚ ਅੱਗੇ ਕੀ ਕਰਨਾ ਚਾਹੀਦਾ, ਉਹਨੇ ਚਿਰ ਨੂੰ ਖੰਡ ਕੀਰਤਨ ਜਥਾ ਜਿਹੜਾ ਸੀ ਇੱਥੇ, ਉਹ ਸਾਲਾਨਾ ਇੱਕ ਸਮਾਗਮ ਕਰਦੇ ਹੁੰਦੇ ਸੀ, ਗੁਰਮੁਖ ਸਮਾਗਮ ਨਾਮ ਬਣੀ ਜੀ, ਉਹਨਾਂ ਨੂੰ ਕੇਸਰ ਸਿੰਘ ਨਾਂ ਦਾ ਸਿੰਘ ਸੀ ਟਕਸਾਲ ਦਾ, ਉਹਨੇ ਜਾ ਕੇ ਦੱਸਿਆ ਵੀ ਇੱਦਾਂ ਦੀ ਘਟਨਾ ਵੀ ਸੰਤ ਉੱਥੇ ਆਏ ਅਤੇ ਆਹ ਕੁਛ ਚਰਚਾ ਸਾਰੇ ਸਿੱਖਾਂ 'ਚ ਹੀ ਹੈਗੀ ਸੀ, ਉੱਥੇ ਅੰਮ੍ਰਿਤਸਰ 'ਚ ਵੀ ਇਹ ਕੀ ਹੋਇਆ। ਉਹ ਸਾਰੇ ਸਿੰਘ ਇਕੱਠੇ ਹੋ ਗਏ, ਉਹ ਵੀ ਉੱਥੇ ਆ ਗਏ ਆਪਣਾ ਸਮਾਗਮ ਤੋਂ 5 ਨੰਬਰ ਹਾਲ 'ਚ, ਉੱਥੇ ਬਹਿ ਕੇ ਗੱਲਾਂ ਹੋਈ ਵੀ ਕੀ ਕਰਨਾ ਚਾਹੀਦਾ, ਸੰਤਾਂ ਕਿ ਚਲੋ ਚੱਲੀਏ ਮੈਂ ਚੱਲਦਾ ਅੱਗੇ। ਉਹਨਾਂ ਕਿਹਾ ਜੀ ਤੁਸੀਂ ਨਹੀਂ ਅੱਗੇ ਜਾਓਗੇ, 5 ਸਿੰਘ ਟਕਸਾਲ ਦੇ ਬਣਾ ਦਿਓ, 5 ਖੰਡ ਕੀਰਤਨ ਜਿਹੇ ਦੇ ਬਣਾ ਜੀ, ਖੰਡ ਕੀਰਤਨ ਜਿੱਥੇ ਚਲੋ ਬਾਬਾ ਅਵਤਾਰ ਸਿੰਘ ਸ਼ਹੀਦ ਹੋ ਗਏ ਆ, ਮੋਲਕ ਸਿੰਘ ਅਜੇ ਆਸਟ੍ਰੇਲੀਆ 'ਚ ਹੈਗੇ ਨੇ ਜਾਂਦੇ ਚਾਹੀਦੇ, ਵੀ 5 'ਚ ਸਨ, 1000 ਸਿੰਘ ਸੀ, DSP ਹੁੰਦਾ ਸੀ ਸਾਬਕਾ ਵਗੈਰਾ ਵਗੈਰਾ, 5 ਕੁ ਸਿੰਘ ਸੰਤਾਂ ਨੇ ਬਣਾ ਤੇ ਜਿਹਦਾ ਰਾਮ ਸਿੰਘ, ਰਿਸ਼ਪਾਲ ਸਿੰਘ, ਗੁਰਮੁਖ ਸਿੰਘ, ਉੱਪਰਾ ਰਣਵੀਰ ਸਿੰਘ ਫੌਜੀ ਜਾਂ ਇੱਦਾਂ ਕਰਕੇ, ਕਿ ਤੁਸੀਂ ਇਹਨਾਂ ਸਿੰਘਾਂ 'ਤੇ ਕੰਟਰੋਲ ਰੱਖਿਆ ਅਤੇ ਮਤਲਬ ਜਾਣੀ ਕਿ ਝਗੜਾ ਨਹੀਂ ਕਰਨਾ ਅਤੇ ਵਿਰੋਧ ਕਰਨਾ, ਕਾਲੀਆਂ ਝੰਡੀਆਂ ਜਿਵੇਂ ਆਪਾਂ ਨਹੀਂ ਨਾਰੇ ਨੂਰੇ ਮਾਰਦੇ ਵੀ ਬਾਹਰ ਖੜ੍ਹ ਕੇ, ਇਹ ਨਾ ਸਿੱਖਾਂ ਨੇ ਵਿਰੋਧ ਹੀ ਨਹੀਂ ਕੀਤਾ, ਆਪਾਂ ਵਿਰੋਧ ਕਰਨਾ। ਉਹ ਰਸਤੇ 'ਤੇ ਕਿਸੇ ਨੇ ਰੋਕਿਆ ਨਹੀਂ, ਅਤੇ ਉਹ ਜਦੋਂ ਉੱਥੇ ਚਲੇ ਗਏ ਆਪਣੇ ਉਹਦੇ ਭਵਨ ਦੇ ਲਾਗੇ, ਉੱਥੇ ਦੋ ਪਾਸੇ ਟਰੱਕ ਜਿਹੜੇ ਐਂ ਖੜ੍ਹੇ ਸੀ, ਕਿਲੇ ਵਾਲੇ ਪਾਸੇ ਵੀ ਪਿੱਠ ਕਰਕੇ ਅਤੇ ਅੰਦਰ ਮੂੰਹ ਕਰਕੇ ਅਤੇ ਇੱਧਰ ਰੇਲਵੇ ਵਾਲੇ ਪਾਸੇ ਜੀ, ਅਤੇ ਇਹ ਲੰਬੀ ਲਾਈਨ ਸੀ, ਉੱਥੇ ਜੋਸ਼ੀ DSP ਖੜ੍ਹਾ ਸੀ। ਉਹ ਜੀ ਕਹਿੰਦਾ ਰੁਕੋ ਇੱਥੇ, ਸਿੰਘ ਰੁਕੇ ਨਾ, ਉਹ ਮਤਲਬ ਜਾਣੀ ਕਿ ਤੁਰੇ ਰਹੇ। ਉੱਥੇ ਜਾ ਕੇ ਫਿਰ ਅੱਗੇ ਜਾ ਕੇ ਉਹਨਾਂ ਨੇ ਪਾਬੰਦੀ ਜ਼ਿਆਦਾ ਲਾਈ ਸੀ, ਉੱਥੇ ਰੋਕ ਦਿੱਤੇ ਅੱਗੇ ਜਾ ਕੇ, ਅਤੇ ਉਹ ਅਸੀਂ ਤਾਂ ਛੋਟਾ ਅਸੀਂ ਤਾਂ ਮਗਰ ਵੀ ਵੇਖਣ ਜਿਵੇਂ ਦੂਜੇ ਤੁਰੇ ਜਾਂਦੇ, ਮਗਰ ਤੁਰੇ ਜਾਂਦੇ ਹਾਂ ਅਤੇ ਮੁਰਦਾਬਾਦ ਜਿੰਦਾਬਾਦ ਕਰਦੇ ਹੋਏ ਜੋ ਆਮ ਹੁੰਦਾ, ਅਤੇ ਉਦੋਂ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ ਸਾ। ਉਹ ਗਰਮੀ ਵਾਹਵਾ ਚਿਰ ਖੜ੍ਹੇ ਰਹੇ, 2 ਮਿੰਟ, 4 ਮਿੰਟ, 5 ਮਿੰਟ, ਫਿਰ ਹੌਲੀ ਹੌਲੀ ਉਹਨਾਂ ਟਰੱਕਾਂ ਦੀ ਛਾਂ ਵੀ ਅਸੀਂ ਬਹਿ ਬੂ ਗਏ ਸਾਰੇ ਜਣੇ, ਗੱਲਬਾਤ ਇਹਨਾਂ ਦੀ ਚੱਲਦੀ ਰਹੀ। ਇੰਨੇ ਦਰਮਿਆਨ ਨੂੰ ਨਾ ਕਾਫੀ ਸਮੇਂ ਤੋਂ ਬਾਅਦ ਅੰਦਰੋਂ ਬੰਦੇ ਨਿਕਲੇ, ਚਿੱਟੀਆਂ ਚਾਦਰਾਂ ਬੰਧੀਆਂ ਹੋਈਆਂ ਸੀ ਉਹਨਾਂ ਨੇ, ਕਈਆਂ ਨੇ ਕਿਸੇ ਨੇ ਪਜਾਮੇ ਪਾਏ, ਕਿਸੇ ਨੇ ਕੁਛ, ਕਿਸੇ ਦਾ ਸਿਰ ਨੰਗਾ, ਕਿਸੇ ਦਾ ਬੰਨਿਆ, ਜੋ ਵੀ ਹੈ, ਅਤੇ ਉਹਨਾਂ ਦੇ ਫੈਰਾ ਫਲਾਂ 'ਤੇ ਉਹ ਲਲਕਾਰੇ ਮਾਰਨ ਲੱਗ ਗਏ, ਆਓ ਫਲਾਣਾ ਕਰੋ, ਢੀਂਗੜਾ ਕਰੋ, ਜੇ ਉਹ ਯਾਨੀ ਕਿ ਬਲਬਲੀਆਂ ਜੀਆਂ ਪਾਉਣ ਲੱਗ ਗਏ, ਜਿਵੇਂ ਆਮ ਪਿੰਡਾਂ 'ਚ ਜੱਟ ਸ਼ਰਾਬ ਪੀ ਕੇ ਕਰਦੇ ਆ ਜੀ, ਯਾਨੀ ਕਿ ਇੱਦਾਂ ਵੰਗਾਰ ਲੱਗ ਗਏ। ਉਹ ਜਦੋਂ ਇਹ ਕਰਨ ਡਏ ਸੀ ਤਾਂ ਇੱਧਰੋਂ ਭੱਜ ਕੇ ਉਹਨਾਂ ਵਾਲੇ ਸਿੰਘ ਜਾਏ ਗਏ, ਜਦੋਂ ਸਿੰਘ ਭੱਜ ਕੇ ਗਏ ਤਾਂ ਅਸੀਂ ਵੀ ਮਗਰੇ ਭੱਜੇ। ਉਹ ਹੋਇਆ ਜਦੋਂ ਦੋਵੇਂ ਪਾਸੇ ਗੁੱਸਮ ਗੁੱਸਾ ਆਉਣ ਲੱਗੇ ਤਾਂ ਪੁਲਿਸ ਨੇ ਇੱਥੇ ਗੋਲੀ ਚਲਾ ਤੀ,
कोई कहिंदा निरंकारी ने चलाई, उहदे बंदिआं ने किन्ने चलाई, असीं रब जाणे, पर उह निरंकारीआं कोल रफलां सी उदों। हांजी, ते उह इन्नी अफड़ा दफड़ी च कौण वेंदा की होया की नहीं होया। ते इन्ना ज़्यादा फौजा सिंह ने नूं जोशी ने गोली मारी कि सारे स्यापे की जड़ ये है। अच्छा, फौजा सिंह नूं जोशी ने मारी। जोशी कौन सी? जोशी DSP सी। अच्छा, DSP ने गोली मारी? हाँ, उन्हें मारी, उन्हें गोली मारी, नेड़े मारी पिस्तौल की गोली। मतलब जाने के वह जो मतलब गुत्थम गुत्था हो गए एक दूजे, तलवार तलवारी ज मतलब डंग जिमें होंगे ना, एक दूजे इदा हो गया सारा। तो वो जो 14-15-16 बंदे मर गए, कोई 70-80 जख्मी हो गए। हाँ जी, वो इदा की पोजिशन बन गई, किसी ने थोड़ी वजी, किसी ने बहुती वजी, सानू भी चिट्टे झूठाइया आ गई जिहड़ियां आम होंदिया ने। तो कोई सीरीयस नहीं सी, मेरा भरा भी सी, उन्हें एक थोड़ी लगियां माड़ियां ज़्यादा। तो मेला वेखण जी आए से इतने भी, संतान ने इतने आना होंगे इन्ने चर, तो अं बहर घूमते फिरते हाँ, परिवार भी मिलने वास्ते आ जाता हूँ, चलो उत्थे जाके मिल मुलाइए बच्चे आते जी। तो वो ये सारी घटना के उत्थे ये होया, उदो फिर पुलिस जी सी जो गोली चलाने तो बाद दोवें पासे वो मक्केले वाले बेच दी पासे दी हो गए, वो घेरना चाहते ही सन सिंघां, सिंघ थोड़े सन 200-250 होगा, वो जो घेरते भी एक साढ़े सिंघां कोल भी एक दो रफलां आ गई सी। कुलवंत सिंह भंड भंड कहिंदे हुंदे सी, उहदा पिंड मन के किहो जिहा पिंड सी, इधर वलटोए लागे, उन्हें एक सिंह गुरमुख सिंह ड्राइवर तो गड़बई तो रफल खो के सीधियां मारियां, ऐ करके जो सीधियां मारियां तो वह फिर पछाण भजन लग गए। वो पछाण भजन लग गए नहीं तो बंदे ज़्यादा शहीद होंगे, जाने कि 150 भी हो सकता सी। वह जो तो फिर पुलिस उन्हें चिर विचाले आ ही जाती होंगी है, वो हो गया फिर हौली हौली जख्मी चक चक के भजाओ भजाओ लैके जाओ, आ ना हो जाए ना हो जाए, सारे हस्पतालों में इदा वो लैके आ गए, मगर ही सारे आ गए इतने हालात में। इन्हों हालात मैं उस दिन वेख्या खंड की थी जहदी बीबिया मेरा नमस्कार है। जदों जख्मी हुए सी टकसाल के बहुते सिंह, अच्छा शहीद हुए सी खंड की थी, खंड की थी 8 सिंह के, 9 सिंह से 4 सिंह टकसाल के सन, रणबीर सिंह सी, बाबा दर्शन सिंह सी, इतों कुंदन सिंह का लड़का अमरीक सिंह सी, एक होर इदा करके 4-5 सिंह मोदियाला परिवार भी टकसाल ने संबंधित से जी, 4-5 सिंह शहीद हुए सी, उन्होंने ज्यादा सिंह सन, पर जख्मी सारे ज्यादा टकसाली सन। अमोलक सिंह भी जख्मी से, बाबा हजारा सिंह खंड की जथेदार अमोलक सिंह भी जख्मी सन जी। तो खंड की जथे बीबिया उस समय लैन ला के खून देने खड़िया सी, मैं 150-200 बीबी वेखी लैन ला के खड़ी के डॉक्टर को कहते जिन्ना खून चाहिए साढ़े तो ले लो। तो बाबा माणो चल भी उदो जख्मी आ, होर भी सारे होए कि उन्होंने कि छड़ा लंबी गल होंगी है। तो ये घटना जी सी, ये तो बाद संतों का कद जरा होर वध्या, संस्कार होए तो संस्कार के उत्ते बहुत वड्डा इकट्ठ होना ही सी, अकाली दल व्या उत्थे टौड़े नाल कशम कशा होई। अच्छा, टौड़े नाल, टौड़े नाल टौड़ा अंदर नूं जा रहा सी ते सिंघ बाहर नूं आ रहे सी, सरां तों हाल बाजार विच। ते भाई अमरीक सिंह होर जिहड़े इहनां दे नाल फैडरेशन वाले ते होर दूजे तीजे मतलब कोई ट्रक ते चढ़े, कोई हौली हौली ट्रक जांदा, कोई भजदा सी शहर च की भजना हुंदा, पब्लिक नाल जा रही सी, ट्रक इस करके लिया सी लाशां लैणियां सी। ਉਹ ਰਾਜ ਟੌੜਾ ਦਿਸ ਪਿਆ, ਅੱਗੋਂ ਟੌੜਾ ਕਾਰ 'ਤੇ ਆ ਰਿਹਾ ਸੀ। ਉਦੋਂ ਹਾਲ ਬਜ਼ਾਰ ਚੱਲਦਾ ਸੀ, ਦੋਵੇਂ ਪਾਸੇ ਚੱਲਦੇ ਸੀ, ਅੱਜ ਘਰ ਕੀ ਭੀੜ ਨਹੀਂ ਸੀ। ਸਿੰਘਾਂ ਨੇ ਉਤਰ ਕੇ ਟੌੜਾ ਨੂੰ ਮਤਲਬ ਜਾਣੀ ਕਿ ਉਹ ਜੋ ਹੁੰਦਾ ਨਾਰੇਬਾਜ਼ੀ ਮੁਰਦਾਬਾਜ਼ੀ ਉਹ ਕੀਤਾ, ਅਤੇ ਟੌੜੇ ਨੂੰ ਚੱਕ ਕੇ ਅਤੇ ਗੱਡੀ ਨਾਲ ਹੀ ਬਿਠਾ ਲਿਆ। ਬਰੀਕ ਸਰੀ ਕਹਿੰਦੇ ਜਾਓ ਬੈਠੋ। ਇਹ ਸਾਰੇ ਜਾਣੇ ਉੱਥੇ ਚਲੇ ਗਏ ਜੀ ਨਿਰੰਕਾਰੀ ਹਸਪਤਾਲ, ਹਸਪਤਾਲ ਚਲੇ ਗਏ। ਅਤੇ ਹੁਣ ਉੱਦਾਂ ਤਾਂ ਸਾਡੇ ਨਾਲ ਵਿਹਾਰ ਉਹਨਾਂ ਦਾ ਚੰਗਾ ਨਹੀਂ ਸਿੰਘਾਂ, ਪਰ ਟੌੜੇ ਨੂੰ ਵੇਖ ਕੇ ਉਹਨਾਂ ਦਾ ਵਿਹਾਰ ਬਦਲ ਗਿਆ। ਪੁਲਿਸ ਦਾ ਕੋਈ ਲੀਡਰ ਸੀ ਸ਼੍ਰੋਮਣੀ ਕਿਹੜਾ ਪ੍ਰਧਾਨ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਹ ਕਹਿੰਦਾ ਉਹ ਇੱਕ ਅਫਸਰ ਜੇ ਨੂੰ ਪਤਾ ਨਹੀਂ ਕੋਈ ਹੋਊਗਾ, ਮੈਨੂੰ ਤਾਂ ਚੇਤਾ ਨਹੀਂ ਕੌਣ ਸੀ, ਉਹਨੂੰ ਉਹ ਦੱਬ ਕੇ ਵੀ ਪਿਆ, ਤੈਨੂੰ ਇਹ ਜੇ ਉਹ ਇੱਦਾਂ ਦੇ ਸ਼ਬਦ ਵਰਤੇ ਨੇ ਟੌੜੇ ਨੇ, ਬਾਲੇ ਸ਼ਬਦ ਜਿਹੜੇ ਕਿ ਸਬਕ ਨਹੀਂ ਸੀ ਜੀ, ਉਹਨੂੰ ਪਾਇਆ ਅਤੇ ਉਹ ਸਾਰੇ ਡਰ ਜੇ ਗਏ, ਠੰਭਰ ਗਏ, ਫਿਰ ਅੰਦਰੋਂ ਲਾਸ਼ਾਂ ਲਿਆਉਣ ਲੱਗ ਗਏ ਅੰਦਰੋਂ। ਉਹਨਾਂ 'ਚ ਇੱਕ ਬਾਪੂ ਹਰਨਾਮ ਸਿੰਘ ਦੀ ਲਾਸ਼ ਸੀ, ਜਦੋਂ ਉਹਨੂੰ ਚੱਕਣ ਲੱਗੇ ਤਾਂ ਉਹ ਕਹਿੰਦਾ ਮੈਨੂੰ ਪਾਣੀ ਪਾਣੀ। ਅੱਛਾ, ਸਿੰਘ ਕਹਿੰਦੇ ਵੀ ਕੱਲ੍ਹ ਦਾ ਪਿਆ ਹੋਇਆ ਇੱਥੇ, ਅਮਰੀਕ ਸਿੰਘ ਉਹਨਾਂ ਨੂੰ ਬੜਾ ਟੁੱਟ ਕੇ ਪਿਆ, ਡਾਕਟਰਾਂ ਨੂੰ ਵੀ ਅਤੇ ਮਤਲਬ ਧੱਕੇ ਮਾਰੇ ਅਮਰੀਕ ਸਿੰਘ ਇੱਕ ਦੋ ਡਾਕਟਰਾਂ ਨੂੰ, ਕਹਿੰਦੇ ਲੱਖ ਲੱਖ ਤੁਸੀਂ ਡੈੱਡ ਬੋਡੀ ਕਹਿਤਾ ਅਤੇ ਇਹ ਜਿਉਂਦਾ ਜੇ। ਹਾਂ, ਉਹਨੂੰ ਉਹਦੇ ਉੱਥੇ ਪਾਣੀ ਪੂਣੀ ਪਿਲਾਇਆ, ਉਹਨੂੰ ਉਸੇ ਵੇਲੇ ਦਬਾ ਦਬ ਉਹਨਾਂ ਪਾਣੀ ਮੂਣ ਲਾਇਆ, ਕੀ ਲਾਇਆ, ਉਹ ਭਜਾ ਕੇ ਹਸਪਤਾਲ 'ਚ ਲੈ ਗਏ। ਉਹ ਕਈ ਦਿਨ ਮਤਲਬ ਚਾਰਾ ਸਿਰ 'ਤੇ ਵੀ ਸੱਟਾਂ ਸੀ ਹੱਥਾਂ 'ਤੇ, ਉਹ ਮੁੜ ਕੇ ਕਈ ਸਾਲ 84 ਤੋਂ ਬਾਅਦ ਬੜਾ ਚਿਰ ਬਾਅਦ 'ਚ ਸ਼ਹੀਦ ਚੜ੍ਹਾਈ ਕੀਤਾ। ਉਹ ਗੁਰਮੁਖ ਸਿੰਘ ਸੰਤਾਂ ਦਾ ਗੜਬਈ ਸਿੰਘ ਦਾ ਪਿਤਾ ਸੀ।
ਅੱਛਾ ਗੁਰਮੁਖ ਸਿੰਘ ਦਾ ਪਿਤਾ ਸੀ। ਹਾਂ, ਸੰਤ ਜਰਨੈਸਰੀ ਉਹਨੂੰ ਜਿੰਦਾ ਸ਼ਹੀਦ ਕਹਿੰਦੇ ਹੁੰਦੇ ਸੀ। ਉਹ ਸਾਰੀ ਰਾਤ ਮੁਰਦੇਖਾਨੇ 'ਚ ਪਿਆ ਰਿਹਾ। ਯਾਨੀ ਕਿ ਇਹ ਇਹ ਸਰਕਾਰ ਦਾ ਰਵੱਈਆ ਸੀ ਵੀ ਬੰਦਿਆਂ ਨੂੰ ਨਹੀਂ ਸਾਂਭਿਆ ਜਾ ਰਿਹਾ। ਬਲ ਬੰਦਿਆਂ ਨੂੰ ਦੇਖੋ, ਜ਼ਖਮੀਆਂ ਦਾ ਕੋਈ ਇੱਕ ਬੰਦਾ ਉੱਥੇ ਪਿਆ ਵੀ ਤੁਸੀਂ ਅੰਦਰ ਸਿੱਟੀ ਗਏ ਲਿਆ ਕੇ, ਕਿਸੇ ਨੇ ਕੁਛ ਦੇਖਿਆ। ਨਿਰੰਕਾਰੀ ਨੂੰ ਫਿਰ ਇੱਥੋਂ ਕਿਹਨੇ ਕੱਢਿਆ? ਅੱਛਾ, ਉਹ ਗਿਆ ਵੀ ਜਦੋਂ ਕੁ ਉੱਥੇ ਸੀ ਆਰ ਪੀ ਵਾਲੇ ਭਾਈ ਅਮਰੀਕ ਸਿੰਘ ਨਾਲ ਸੀ ਆਰ ਪੀ ਵਾਲਿਆਂ ਦੀ ਉੱਥੇ ਹੋਈ ਝੜਪ। ਉਹ ਕਹਿੰਦੇ ਅਸੀਂ ਇੱਦਾਂ ਨਹੀਂ ਚੱਲਣ ਦਿਆਂਗੇ, ਜੇ ਉਹ ਫਲਾਣਾ ਢੀਂਗੜਾ। ਪੁਲਿਸ ਵਾਲੇ ਤਾਂ ਡਰ ਗਏ ਟੋਲੇ ਤੋਂ। ਉਹ ਐਂ ਕਰਿਆ ਅਮਰੀਕ ਸਿੰਘ ਦੇ, ਕਹਿੰਦਾ ਜੇ ਤੁਹਾਡੇ ਕੋਲ ਰਫਲਾਂ ਸਾਡੇ ਕੋਲ ਵੀ ਹੈਗੀਆਂ, ਆਓ ਫਿਰ ਪਹਿਲਾਂ ਤੁਹਾਡੇ ਨਾਲ ਨਿਪੇੜ ਲਈਏ। ਜਦੋਂ ਇਹ ਪਏ ਨਾ, ਤਾਂ ਫਿਰ ਪੁਲਿਸ ਵਾਲੇ ਜਿਹੜੇ ਭੱਜ ਗਏ ਡੀ ਸੀ ਜਾਂ ਜੋ ਪੁੱਛੇ ਗਏ, ਉਹਨਾਂ ਨੇ ਕਿਹਾ ਹਾਲਾਤ ਦੇਖੋ ਕੀ ਆ, ਹਾਲਾਤ ਬੜੇ ਨਾਜ਼ੁਕ ਨੇ। ਉਹ ਟ੍ਰਿਸ਼ਨਬਰਗ ਪਿੱਛੇ ਹਟ ਗਏ, ਪਿੱਛੇ ਚਲ ਜਾਓ, ਪੁਲਿਸ ਆਪੇ ਸੰਭੇਗੀ। ਅਤੇ ਚਲੋ ਸਰੀਰ ਲੈ ਸਰੀਰ ਲੈ ਕੇ ਅਤੇ ਇੱਥੇ ਸਰਾਂ 'ਚ ਆ ਗਏ ਅਤੇ ਰੱਖੇ, ਅਤੇ ਉਦੋਂ ਬਾਅਦ ਅਗਲੇ ਦਿਨ ਸੰਸਕਾਰ ਕਰ ਦਿੱਤਾ। ਇਹ ਸਾਰੀ ਘਟਨਾ ਸੀ, ਇਹਨੇ ਸੰਤ ਜਰਨੈਲ ਸਿੰਘ ਨੂੰ ਹੋਰ ਵੱਡਾ ਕਰ ਦਿੱਤਾ। ਇਹਤੋਂ ਬਾਅਦ 10 ਜੂਨ ਨੂੰ ਇੱਕ ਹੁਕਮਨਾਮਾ ਜਾਰੀ ਹੋਇਆ ਜਹਿਦਾ ਸਾਧੂ ਸਿੰਘ ਭੌਰਾ ਵੱਲੋਂ, ਇਕੱਲੇ ਦੇ ਦਸਤਖਤ ਨਾਲ ਜਾਰੀ ਹੋਇਆ ਸੀ। ਉਦੋਂ 5 ਨਹੀਂ ਹੁੰਦੇ ਸਨ, ਅਤੇ ਉੱਦਾਂ ਉਹ ਉਹਨੇ 5-7 ਵਿਦਵਾਨ ਸਲਾਹ ਲੈ ਲੈਂਦਾ ਹੁੰਦਾ ਸੀ, ਜਿਵੇਂ ਕਪੂਰ ਸਿੰਘ ਦੇ, ਲਾਲ ਸਿੰਘ ਦੇ, ਪ੍ਰਿੰਸੀਪਲ ਸਤਵੀਰ ਸਿੰਘ ਵਗੈਰਾ, ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ, ਹੋਰ ਵੀ ਵਿਦਵਾਨ ਜ਼ਿਆਦਾ ਵੀ ਹੋਣਗੇ, ਉਹਨਾਂ ਦੀ ਉਹਨੇ ਸਲਾਹ ਸੂਲ ਲਈ ਅਤੇ ਉਹਦੇ 'ਚ ਉਹਨੇ ਹੁਕਮਨਾਮਾ ਜਾਰੀ ਕੀਤਾ। ਉਹ ਬਾਦਲ ਵੀ ਨਹੀਂ ਸੀ ਚਾਹੁੰਦਾ, ਪਰ ਟੌੜਾ ਜਿਹੜਾ ਸੀ ਉਹ ਸੰਤਾਂ ਦੇ ਨਾਲ ਹੁਕਮਨਾਮਾ ਕੀ ਜਾਰੀ ਕੀਤਾ, ਇਹ ਨਿਰੰਕਾਰੀਆਂ ਨਾਲ ਰੋਟੀ ਬੇਟੀ ਸਾਂਝ ਨਹੀਂ ਰੱਖਣੀ, ਇਹਨਾਂ ਦਾ ਵਿਰੋਧ ਕਰਨਾ, ਇਹਨਾਂ ਨੂੰ ਵਧਣ ਫੁੱਲਣ ਤੋਂ ਰੋਕਣਾ, ਉਹ ਸਾਰਾ ਕੁਛ। ਹਾਂਜੀ, ਇਹ ਹੁਕਮਨਾਮਾ ਸੀ 10 ਜੂਨ ਨੂੰ ਅਕਾਲ ਤਖ਼ਤ ਸਾਹਿਬ ਤੋਂ। ਉਹਦੀ ਇੱਕ ਕਾਪੀ ਸੰਤ ਜਰਨੈਲ ਸਿੰਘ ਨੂੰ ਦਿੱਤੀ, ਇੱਕ ਖੰਡ ਕੀਤੀ ਦਿੱਤੀ, ਇੱਕ ਟੌੜੀ ਨੂੰ ਦਿੱਤੀ, ਇੱਕ ਦੋ ਇੱਦਾਂ ਹੋਰ ਨਾਲ ਦਿੱਤੀਆਂ, 5 ਕਾਪੀਆਂ ਦਿੱਤੀਆਂ, ਬਾਕੀ ਸੰਗਤ 'ਚ ਵੰਡ ਦਿੱਤੀਆਂ। ਉਹ ਇੱਥੋਂ ਫਿਰ ਸੰਤਾਂ ਨੇ ਉਹ ਹੁਕਮਨਾਮਾ ਰੱਖ ਲਿਆ ਸਿਰਾਣੇ, ਜਿਹੜਾ ਆਉਣਾ ਅਕਾਲੀ, ਆਹ ਹੁਕਮਨਾਮਾ ਦੱਸੋ ਕੀ ਕਰ ਰਹੇ, ਜਾਂਦਾ ਇਹਦਾ ਕੀ ਕਰ ਰਹੇ। ਉਹ ਕੇਸ ਸਰਕਾਰ ਵਰਸਸ ਨਿਰੰਕਾਰੀ ਚੱਲ ਗਿਆ। ਓਕੇ, ਸਰਕਾਰ ਇਹਨੂੰ ਅੰਮ੍ਰਿਤਸਰ ਤੋਂ ਬਦਲ ਕੇ ਕੇਸ ਨੂੰ ਕਰਨਾਲ ਲੈ ਗਈ। ਹਾਂ, ਸਰਕਾਰ ਦੀ ਬੇਈਮਾਨੀ ਸੀ, ਉਹਨਾਂ ਮੁੱਢ 'ਚ ਨਹੀਂ ਉਹ ਸਿਸਟਮ ਪਾਇਆ, ਜਾਂ ਕੀ ਪਾਇਆ, ਜਾਂ ਸਰਕਾਰਾਂ ਦਾ ਦਿੱਲੀ ਦਾ ਦਬਾਅ ਬਣ ਗਿਆ, ਜਾਂ ਡਿਸਾਈ ਦਾ ਉੱਥੋਂ ਪੈ ਗਿਆ, ਕੀ ਹੋਇਆ, ਇਹ ਤਾਂ ਸਰਕਾਰਾਂ ਜਾਣਦੀਆਂ, ਆਪਾਂ ਨਹੀਂ ਕਹਿ ਸਕਦੇ। ਅਤੇ ਉਹ ਕੀ ਹੋਇਆ ਵੀ ਇੱਕ ਘਟਨਾ ਇਹਨੇ, ਇੱਕ ਹੁਕਮਨਾਮੇ ਵਾਲੀ ਘਟਨਾ ਆ ਗਈ। ਉਦੋਂ ਬਾਅਦ ਸਤੰਬਰ ਦੇ ਜਾਂ ਅਕਤੂਬਰ ਦੇ ਦਿਨ ਹੋਣਗੇ, ਇੱਕ ਵੱਡਾ ਸਾਕਾ ਜਿਹੜਾ ਸੀ ਹੋਇਆ ਸੰਤਾਂ ਦਾ ਅਤੇ ਅਕਾਲੀ ਦਲ ਦਾ ਟਕਰਾਓ ਉਸ ਹੁਕਮਨਾਮੇ ਤੋਂ ਆ ਗਿਆ। ਉੱਥੇ ਡੀ ਸੀ ਨਿਰੰਜਨ ਸਿੰਘ ਸੀ, ਉਹ ਨਿਰੰਕਾਰੀਆਂ ਦਾ ਪੰਜਾਬ ਦਾ ਇੰਚਾਰਜ ਸੀ, ਉਹ ਡੀ ਸੀ ਵੀ ਸੀ, ਅਤੇ ਉਹਨੂੰ ਸੈਕਟਰੀ ਵੀ ਲਾਇਆ, ਅਤੇ ਉਹਨੂੰ ਮੇਨ ਕੰਮ ਦਿੱਤੇ ਹੋਏ ਸੀ ਬਾਦਲ ਨੇ, ਉਹਦੀ ਚੱਲਦੀ ਸੀ ਸਰਕਾਰ 'ਚ। ਸੰਤ ਕਹਿੰਦੇ ਮੰਨ ਲਿਆ ਕਿ ਤੁਸੀਂ ਕਿਸੇ ਨੂੰ ਲਾਹ ਨਹੀਂ ਸਕਦੇ, ਉਹਨੂੰ ਖੁੱਡੇ ਦਾ ਕਰ ਸਕਦੇ ਹੋ ਨਾ, ਜਿੱਦਾਂ ਹੋ ਆ ਜਾ ਉੱਥੇ ਬੈਠਾ ਰਹੋ, ਵੀ ਤੁਸੀਂ ਉਹਨੂੰ ਕਰਤਾ ਧਰਤਾ ਬਣਾ ਛੱਡਿਆ ਜੀ। ਇਹ ਜਿਹੜੀ ਸੀ ਨਾ, ਉਹ ਮਤਲਬ ਉਦੋਂ ਡੀ ਸੀ ਨਹੀਂ ਰਿਹਾ, ਉਦੋਂ ਉਹ ਯਾਨੀ ਕਿ ਚੰਡੀਗੜ੍ਹ ਦੇ ਚਲੇ ਗਿਆ ਸੀ। ਉਹਦੇ 'ਤੇ ਹਮਲਾ ਵੀ ਬਾਅਦ 'ਚ ਸਿੰਘਾਂ ਨੇ 2 ਨੇ ਕੀਤਾ, ਉਹਦੇ 'ਚੋਂ ਮਾਰਿਆ ਗਿਆ, ਬਚ ਗਿਆ, ਜੋ ਵੀ ਹੈ, ਉਹ ਬਾਅਦ ਦੀਆਂ ਘਟਨਾ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਨਾ, ਉਹ ਉੱਥੇ ਵਾਪਰੀਆਂ। ਉੱਥੇ ਹੋਰ ਬੰਦੇ ਵੀ ਬਹੁਤ ਸਾਰੇ ਸੀ ਜਿਨ੍ਹਾਂ ਦੇ, ਕਈ ਵਿਦਵਾਨਾਂ ਨੇ ਕੁਛ ਲਿਖਿਆ, ਦਲਵੀਰ ਸਿੰਘ ਕੁਛ ਲਿਖਦਾ ਵੀ ਮੈਂ ਬਾਦਲ ਨੂੰ ਵੇਖਿਆ ਸਰਕਟ ਹਾਊਸ 'ਚ ਬੈਠੇ ਨੂੰ, ਉਹ ਲਿਖਦੇ ਆ। ਹੋਰ ਵੀ ਕਈਆਂ ਨੇ ਜ਼ਿਕਰ ਕੀਤਾ ਇਸ ਗੱਲ ਦਾ, ਚਲੋ ਜਿਹਦੇ ਕੋਲ ਜ਼ਿਕਰ ਜਿਹਨੇ ਅੱਖੀ ਵੇਖਿਆ ਉਹਨੇ ਕਰਨੇ, ਅਸੀਂ ਤਾਂ ਸੁਣੀਆਂ ਨੇ ਉਹ ਜਿਹੜੀਆਂ ਗੱਲਾਂ ਜੀ, ਜਿਹੜੀ ਮੈਂ ਅੱਖੀ ਦੇਖੀ ਮੈਂ ਤਾਂ ਤੁਹਾਨੂੰ ਉਹ ਦੱਸ ਰਿਹਾ। ਉੱਥੇ ਸੰਤਾਂ ਦੇ ਕਹੀਏ ਵੀ ਇਸ ਘਟਨਾ ਨੇ ਵੀ ਸੰਤਾਂ ਦੇ ਪ੍ਰਭਾਵ ਨੂੰ ਵੱਡੇ ਕੀਤਾ, ਵੱਡੇ ਕੀਤਾ। ਹੁਕਮਨਾਮਾ ਜਿਹੜਾ ਜਾਰੀ ਹੋ ਗਿਆ, ਹਾਂ ਉਹਨੇ ਵੱਡਾ ਜੀ, ਉਹਨੇ ਉਸ ਪ੍ਰਭਾਵ ਨੇ ਵੀ ਜਾਰੀ ਕੀਤਾ, ਵੱਡੇ ਕੀਤਾ। ਹੁਕਮਨਾਮੇ ਦੇ ਹੱਕ 'ਚ ਖੜ ਜਾਣਾ ਜਿਹੜਾ ਉਹਨਾਂ ਦਾ ਸੀ ਨਾ, ਹਾਂ ਉਹ ਵੀ ਇਸ ਚੀਜ਼ ਨੂੰ ਵੱਡਿਆ ਕੀਤਾ, ਵੱਡਾ ਕਰ ਗਿਆ ਤੇ ਅਕਾਲੀ ਦਲ ਨੂੰ ਛੋਟਾ ਕਰ ਗਿਆ ਜੀ ਜੀ। ਉਹਨਾਂ ਦੇ ਹੱਥ 'ਚ ਇੱਕ ਹਥਿਆਰ ਆ ਗਿਆ ਅਕਾਲ ਤਖ਼ਤ ਦੇ ਹੁਕਮਨਾਮੇ ਵਾਪਸ ਲੈ ਨਹੀਂ ਸਕਦੇ। ਠੀਕ ਹੈ, ਇਹ ਇੱਕ ਸਮੱਸਿਆ ਇਹਨਾਂ ਦੀ ਸੀ। ਟੌੜਾ ਅੰਦਰ ਖਾਤੇ ਸਮਝਣ ਰਿਹਾ ਇਸ ਨੂੰ ਸਪੋਰਟ ਕਰਦਾ ਸੀ। ਹਾਂ, ਸੱਚਾਈ ਜਿਹੜੀ ਮੈਂ ਤੁਹਾਨੂੰ ਇਹ ਗੱਲ ਉਦੋਂ ਤੱਕ, ਅਖੀਰ ਦੀਆਂ ਗੱਲਾਂ ਬਾਅਦ 'ਚ ਕੀ ਹੋਇਆ ਕਿ ਨਹੀਂ ਹੋਇਆ, ਉਹ ਤੱਕ ਸਪੋਰਟ ਕਰਦਾ ਸੀ। ਉਹ ਸ਼ਾਇਦ ਇਸ ਕਰਕੇ ਕਰਦਾ ਵੀ ਬਾਦਲ ਨੂੰ ਉਹ ਆਪਣੇ ਬਰਾਬਰ ਦਾ ਜਾਂ ਲੀਡਰ ਜਾਂ ਵੱਡਾ ਸਮਝਦਾ ਹੋਊਗਾ, ਜਾਂ ਮੁੱਖ ਮੰਤਰੀ ਆ ਵੀ ਮੈਂ ਤਾਂ ਸ਼੍ਰੋਮਣੀ ਕਮੇਟੀ 'ਤੇ ਹਾਂ, ਜਾਂ ਉਹਦੀ ਭਾਵਨਾ ਹੋਵੇ ਕਿ ਇਹਦੀ ਮੈਨੂੰ ਜ਼ਰੂਰਤ ਹੈ ਕਿਤੇ ਨਾ ਕਿਤੇ। ਰਾਜਨੀਤਿਕ ਬੰਦਾ ਸੀ, ਬਹੁਤ ਦੂਰ ਦਾ ਸੋਚਦਾ ਸੀ। ਇਹ ਸਾਰੀਆਂ ਘਟਨਾਵਾਂ ਜਿਹੜੀਆਂ ਸੀ ਨਾ, ਉਹ ਉਹਦੇ 'ਚ ਇਰਾਦਾ ਇੱਕ ਥਾਂ 'ਤੇ, ਇੱਥੇ ਫਤਿਹਗੜ੍ਹ ਸਾਹਿਬ ਉਹ ਤਲਵੰਡੀ 'ਤੇ ਉਹ ਦੋਵੇਂ ਆਏ। ਸੰਤ ਕਹਿੰਦੇ ਇਹਦੇ ਅੰਦਰ ਮੈਨੂੰ, ਉਹ ਕਹਿੰਦੇ ਜੀ ਉੱਥੇ ਸਮਾਗਮ 'ਚ ਆਏ, ਜਿਹੜੇ ਸਮਾਗਮ ਦਾ ਜ਼ਿਕਰ ਹੁੰਦਾ। ਸੰਤ ਕਹਿੰਦੇ ਵੀ ਮੈਂ ਸਮਾਗਮ 'ਚ ਆਵਾਂਗਾ, ਤਾਂ ਨਿਰੰਕਾਰੀ ਬਾਰੇ ਕੀ ਕਰ ਰਹੇ, ਹੁਕਮਨਾਮੇ ਬਾਰੇ ਕੀ ਕਰ ਰਹੇ। ਤਲਵੰਡੀ ਕਹਿੰਦਾ ਜੀ ਸਾਡੀ ਸਰਕਾਰ, ਅਸੀਂ ਮਜ਼ਬੂਰ ਹਾਂ, ਸਾਡੇ ਹੱਥ ਵੱਜੇ ਆ, ਜੇ ਸਾਡੀ ਸਰਕਾਰ ਨਾ ਹੁੰਦੀ ਤਾਂ ਅਸੀਂ ਤਾਂ ਸਿਰਾਂ 'ਤੇ ਖੱਫਣ ਬੰਨ ਕੇ ਤੁਰ ਪੈਣਾ ਸੀ। ਸੰਤ ਕਹਿੰਦੇ ਤੁਹਾਡੀ ਮਜ਼ਬੂਰੀ ਹੋ ਸਕਦੀ, ਸਰਕਾਰ ਦੀ ਮੇਰੀ ਕੋਈ ਮਜ਼ਬੂਰੀ ਨਹੀਂ, ਮੈਂ ਤਾਂ ਆਪਦੀ ਡੱਟ ਕੇ ਗੱਲ ਕਰਾਂਗਾ।
ਇੱਥੇ ਉਮਰਾ ਨੰਗਲ ਨੂੰ ਵੀ ਸੰਤਾਂ ਨੇ ਬੋਲਣ ਨਹੀਂ ਦਿੱਤਾ ਜਿਹੜਾ ਇੱਥੇ ਮੇਲਾ ਲੱਗਦਾ ਬਾਬੇ ਬਕਾਲੇ ਜੀ। ਬੜਾ ਇੱਥੇ ਤਕਰਾਰ ਹੁੰਦੇ ਨਾਲ ਹੋਇਆ, ਸਟੇਜ ਤੋਂ ਭਜਾਤਾ ਜੇ ਉਹ ਹੋਇਆ ਮੰਤਰੀ ਦੇ ਹੁੰਦਿਆਂ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀ ਇਹ ਚੱਲ ਰਹੀਆਂ ਸਨ। ਇਹਦੇ ਚੰਦੂ ਕੋਲਾਂ ਲਾ ਕੇ ਮੈਟਰ ਸੀ ਉਹ ਵਾਚਿਆ। ਇਹ ਕੀ ਹੋਇਆ ਕਿ ਉਹਦੇ ਜਦੋਂ ਵੱਡਾ ਜਦੋਂ ਹਾਥੀ ਦੇ ਉੱਤੇ ਇੱਕ ਨਗਰ ਕੀਰਤਨ ਨਿਕਲ ਰਿਹਾ ਸੀ 78 ਵਿੱਚ। ਇਹ ਮੇਰੇ ਖਿਆਲ ਕਿੱਥੋਂ ਦੀ ਘਟਨਾ? ਹਾਂ, ਇਹ 78 ਦੇ ਸਤੰਬਰ ਦੇ ਅਖੀਰਲੇ ਦਿਨ ਕਹਿ ਲਓ ਜਾਂ ਅਕਤੂਬਰ ਦਾ ਪਹਿਲੇ ਇੱਕ ਦੋ ਦਿਨ ਕਹਿ ਲਓ, ਇੱਥੇ ਲਗਭਗ। ਇਹ ਘਟਨਾ ਕਿਸ ਜਗ੍ਹਾ ਦੀ ਹੈ? ਇਹ ਹੈਗੀ ਹੈ ਲੁਧਿਆਣੇ ਤੋਂ, ਲੁਧਿਆਣੇ ਦੀ ਹੈ, ਲੁਧਿਆਣੇ ਦੇ ਜਿੱਥੇ ਨਾਨਸਰ ਵਾਲੇ ਦਾ ਗੁਰਦੁਆਰਾ ਨਹੀਂ ਹੈਗਾ, ਬਿਲਕੁਲ ਫਿਰੋਜ਼ਪੁਰ ਰੋਡ 'ਤੇ, ਬਿਲਕੁਲ ਇਹ ਲੰਘ ਕੇ ਆਪਣਾ ਨਹਿਰ 'ਤੇ ਹੁੰਦੇ ਅਗਲੇ ਪਾਸੇ ਖਾਲੀ ਥਾਂ ਪਿਆ ਹੁੰਦਾ, ਉਹ ਤਾਂ ਇੱਥੇ ਸ਼ਹਿਰ ਨਹੀਂ ਹੁੰਦਾ, ਅੰਦਰ ਵੀ ਸ਼ਹਿਰ ਨਹੀਂ ਸੀ ਹੁੰਦਾ। ਪਿੱਛੇ ਹੁਣ ਤਾਂ PAU ਆ ਗਈ, ਉਸ ਤੋਂ ਬਾਕੀ ਵੀ ਖਾਲੀ ਜਗ੍ਹਾ ਇਹ ਹੈਗੀ ਸੀ, ਯੂਨੀਵਰਸਿਟੀ ਵਾਲੀ ਹੈਗੀ ਸੀ, ਪਰ ਪਿੱਛੇ ਸੀ, ਪਿਛਲੇ ਸਾਈਡ ਜਿਹੜੀ ਦੂਜੀ ਸਾਈਡ ਜਿਹਦੇ ਸਰਾਭਾ ਨਗਰ, ਇਹ ਉਦੋਂ ਬਣਦਾ ਸੀ ਸਰਾਭਾ ਨਗਰ, ਕੋਈ ਵਿਰਲੀ ਵਿਰਲੀ ਕੋਠੀ ਬਣਦੀ ਪਈ ਸੀ। ਇੱਥੇ ਗਰੇਵਾਲਾਂ ਦਾ ਘਰ ਬਣਦਾ ਸੀ, ਉੱਥੇ ਸੰਤ ਬੈਠੇ ਹੋਏ, ਅਜੇ ਇੱਟਾਂ ਉੱਟਾਂ ਲਾਈਆਂ, ਛੱਤ ਪਈ ਸੀ ਪਰ ਅਜੇ ਪਲਸਤਰ ਨਹੀਂ ਸੀ ਹੋਇਆ। ਉੱਥੇ ਲੰਗਰ ਚੱਲ ਰਿਹਾ ਸੀ, ਛਕ ਰਹੇ ਸਨ, ਸੰਤਾਂ ਨੂੰ ਬੁਲਾਇਆ ਸੀ, ਤਲਵੰਡੀ ਟੌੜਾ ਸੱਦਾ ਦੇ ਗਿਆ ਸੀ, ਸੰਤਾਂ ਨੇ ਆਉਣਾ ਸੀ, ਉਹ ਤਲਵੰਡੀ ਅਤੇ ਟੌੜਾ ਕਹਿ ਲਓ ਜਾਂ ਟੌੜਾ ਕਹਿ ਲਓ ਵੀ ਉਹ ਸੰਤਾਂ ਨੂੰ ਸੱਦਾ ਦੇ ਕੇ ਬਾਦਲ ਦੇ ਬਰਾਬਰ ਆਪਣੇ ਆਪ ਨੂੰ ਵਿਖਾ ਰਿਹਾ ਸੀ ਟੌੜਾ। ਇੱਕ ਅੰਦਰੂਨੀ ਗੱਲ ਮੈਂ ਜੋ ਹੁਣ ਮਹਿਸੂਸ ਕਰਦਾ ਵੀ ਸੀ, ਪਰ ਉੱਥੇ ਸੰਤ ਉੱਥੇ ਬੈਠੇ ਵੀ ਟਾਈਮ 'ਤੇ ਚੱਲ ਜਾਣਗੇ। ਇਹਦੇ ਦੇ ਨਾਲ ਕਲਗੀਧਰ ਗੁਰਦੇ ਨਗਰ ਕੀਰਤਨ ਨਿਕਲਿਆ, ਹਾਥੀ ਦੇ ਉੱਤੇ ਤਲਵੰਡੀ ਬੈਠਾ, ਉਹਦੇ ਬੈਕ ਸਾਈਡ 'ਤੇ ਸੁਰਜਣ ਸਿੰਘ ਠੇਕੇਦਾਰ ਬੈਠਾ, ਮੂਹਰੇ ਪੰਜ ਪੈਰੇ ਤੁਰ ਕੇ ਜਾ ਰਹੇ ਸੀ। ਨਗਰ ਕੀਰਤਨ ਲੰਘ ਗਿਆ, ਜਦੋਂ ਨਾਨਕਸਰ ਗੁਰਦੁਆਰੇ ਦੇ ਲਾਗੇ ਦੀ ਕੋਲ ਦੀ ਲੰਘਣ ਯੂਨੀਵਰਸਿਟੀ ਸਾਹਮਣੇ ਲੰਘਣ ਡਿਆ ਸੀ, ਅਤੇ ਗੁਰਦੇਵ ਨਗਰ ਨੂੰ ਜਿਹੜਾ ਰਸਤਾ ਮੁੜਦਾ ਹੈ, ਹਾਂਜੀ, ਉੱਥੇ ਕੋ ਸਿੰਘਾਂ ਨੇ ਸੰਤਾਂ ਦੱਸਿਆ ਜੀ ਇੱਦਾਂ ਲੰਗਰ ਕੀਰਤਨ ਲੰਘ ਗਿਆ, ਆਪਾਂ ਚਲੀ ਗਏ। ਸੰਤ ਕਹਿੰਦੇ ਕਿੰਨਾ ਇਕੱਠ ਹੈ? ਕਹਿੰਦੇ ਤਲਵੰਡੀ ਹਾਥੀ ਜਿਹਦੇ ਬੈਠਾ ਹੈ, ਅਤੇ ਇੱਕ ਹੋਰ ਬੈਠਾ ਨਾਲ ਮਗਲੇ ਪਾਸੇ, ਅਤੇ ਨਾਣੀ ਕਹਿ ਗਿਆ, ਅਤੇ ਬਾਕੀ ਮੂਹਰੇ ਪੰਜ ਪੈਰੇ ਤੁਰ ਕੇ ਜਾ ਰਹੇ ਆ, ਅਤੇ ਇੱਦਾਂ ਸੰਗਤ ਜਾ ਰਹੀ। ਸੰਤ ਕਹਿੰਦੇ ਪੰਜ ਪੈਰੇ ਤੁਰ ਕੇ ਜਾ ਰਹੇ? ਕਹਿੰਦੇ ਹਾਂ, ਨੰਗੇ ਪੈਰੀ ਜੀ ਤੁਰ ਕੇ ਜਾ ਰਹੇ ਆ, ਅਤੇ ਤਲਵੰਡੀ ਹਾਥੀ 'ਤੇ ਆ। ਸੰਤ ਕਹਿੰਦੇ ਇੱਕ ਬੰਦਾ ਹਾਥੀ 'ਤੇ ਆ ਅਤੇ ਪੰਜ ਪੈਰੇ ਤੁਰ ਕੇ ਜਾ ਰਹੇ। ਸੰਤ ਕਹਿੰਦੇ ਚਲੋ। ਸੰਤ ਉੱਥੋਂ ਧਵਾਦਾ ਭੱਜੇ ਭੱਜ ਕੇ, ਇੰਨੀ ਬੱਸ ਆ ਗਈ, ਹੋਰ ਆ ਉਹਦੇ ਬਹਿ ਗਏ ਸੰਤ, ਸੰਤ ਵੀ ਉੱਥੇ ਪਹੁੰਚ ਗਏ, ਪਰ ਉਹਨੇ ਚਿਰ ਨੂੰ ਨਗਰ ਕੀਰਤਨ ਜਿਹੜਾ ਸੀ ਉਹ ਉਸ ਸਮਾਗਮ 'ਤੇ ਪਹੁੰਚ ਚੁੱਕਾ ਸੀ। ਸੰਤ ਉੱਥੋਂ ਨਗਰ ਕੀਰਤਨ ਜਾਣੀ ਕਿ ਕਿਲ੍ਹਾ ਕੋ ਘਟਵਾਂ, ਸੰਤ ਉੱਥੇ ਅੱਗੇ ਖੜ੍ਹ ਗਏ ਜਾ ਕੇ। ਸੰਤ ਕਹਿੰਦੇ ਉੱਤਰ ਥੱਲੇ ਮਸੰਦਾ। ਅੱਛਾ, ਇਹ ਗੱਲ ਕਹਿਤੀ ਮਸੰਦਾ, ਮਸੰਦਾ ਉੱਤਰ ਥੱਲੇ ਜਗਦੇਵ ਸਿੰਘ ਤਲਵੰਡੀ ਨੂੰ ਕਹੀ, ਤਲਵੰਡੀ ਨੂੰ ਕਹੀ, ਉਹ ਵੀ ਜ਼ਬਾਨ ਦਾ ਬੜਾ ਸੁਲੱਖਣਾ ਸੀ। ਹਾਂਜੀ, ਉਹ ਕਹਿੰਦਾ ਸਾਦਾ ਦੱਸ ਕੀ ਆ? ਕਹਿੰਦੇ ਤੈਨੂੰ ਦਿਸਦਾ ਨਹੀਂ ਕਿ ਪੰਜ ਪੈਰੇ ਤੁਰ ਕੇ ਜਾ ਰਹੇ, ਤੂੰ ਹਾਥੀ 'ਤੇ ਚੜਿਆ? ਬੰਦਾ ਉਹ ਵੀ ਉਹਦੀ ਜ਼ਬਾਨ ਵੀ ਬੜੀ ਖਰਵੀ ਸੀ, ਅਤੇ ਸੰਤ ਵੀ ਆਪਣੇ ਬੜੇ, ਅਤੇ ਸਿੰਘਾਂ ਸੰਤ 250-300 ਦਾ ਸਿੰਘ ਉਹਨਾਂ ਦੇ ਨਾਲ ਹੀ ਹੁੰਦਾ ਸੀ, ਅਰਬ 150, ਉਹ ਇੱਕ ਸ਼ਕਤੀ ਹੈ ਨਾ ਬਹੁਤ ਵੱਡੀ। ਅੱਛਾ, ਜਦੋਂ ਇਹ ਗੱਲ ਕਹੀ ਤਾਂ ਉਹਨੂੰ ਉਤਰਨਾ ਪਿਆ, ਅਤੇ ਸੁਰਜਣ ਸਿੰਘ ਪਿਛਲੇ ਪਾਸੇ ਉਤਰ ਗਿਆ, ਇੱਕ ਰੱਸਾ ਜਿਹਾ ਹਾਥੀ 'ਤੇ ਲਮਕਦਾ ਸੀ, ਮੈਂ ਅੱਖੀਂ ਦੇਖਿਆ, ਬਾਅਦ 'ਚ ਮੈਨੂੰ ਪਤਾ ਲੱਗਾ ਵੀ ਇਹ ਠੇਕੇਦਾਰ ਹੈ, ਇਹ ਰੱਸਾ ਫੜ ਕੇ ਥੱਲੇ ਲੋਕ ਉਤਰ ਕੇ ਅਤੇ ਭੱਜ ਕੇ ਸੰਗਤ 'ਚ ਵੜ ਗਿਆ, ਅਤੇ ਉਹ ਹਾਥੀ ਬੈਠਾ ਅਤੇ ਉਹਦੇ ਤੋਂ ਉਹ ਉਤਰਿਆ। ਚਲੋ, ਅਤੇ ਫਿਰ ਤੁਰ ਕੇ ਚਲੇ ਗਏ ਸਮਾਪਤੀ, ਉਹ ਵੀ ਤਾਂ ਚਲੇ ਗਏ। ਸੰਤ ਮੁੜ ਕੇ ਉਹ ਦਿਨ ਲੰਘ ਗਿਆ, ਸੰਤ ਮੁੜ ਕੇ ਉੱਥੇ ਆ ਗਏ, ਸੰਤਾਂ ਦੇ ਮਨ 'ਚ ਬੜਾ ਸੱਸ ਤੀਜਾ ਤੀਜਾ ਸਾਰਾ ਵੀ ਇਹ ਕੀ ਹੋਇਆ। ਚਲੋ, ਉਸ ਦਿਨ ਸਮਾਪਤੀ ਹੋ ਗਈ, ਰਾਤ ਰਹਿ ਰਾਤ ਦਾ ਟਾਈਮ ਹੋਇਆ, ਅਗਲੇ ਦਿਨ ਪਵਾਣ ਸੀ, ਜਿਹਦੇ 'ਚ ਸੈਂਟਰ ਦੇ ਮੰਤਰੀ ਕਾਫੀ ਸਾਰੇ, ਰਾਜ ਨਰਾਇਣ ਸੀ, ਸ਼ਾਇਦ ਚਰਨ ਸਿੰਘ ਸੀ, ਮਰਦੂਦਾ ਨਰਵਤੇ ਸੀ, ਪਤਾ ਨਹੀਂ ਕਿਹੜੇ ਕਿਹੜੇ ਸੀ, ਕਾਫੀ ਸਾਰੇ, ਉਹ ਵੀ ਸੈਂਟਰ ਦੇ ਲੀਡਰ ਆਏ ਸੀ ਬਹੁਤ ਸਾਰੇ। ਕਹਿੰਦੇ ਚੰਦਰ ਸ਼ੇਖਰ ਪ੍ਰਧਾਨ ਹੁੰਦਾ ਸੀ ਜਨਤਾ ਪਾਰਟੀ, ਉਹ ਵੀ ਆਇਆ, ਪੰਜਾਬ ਦੇ ਅਕਾਲੀ ਲੀਡਰਸ਼ਿਪ ਵੀ ਸੀ, ਹੋਰ ਵੀ ਸਾਰੇ ਉੱਥੇ, ਅਤੇ ਇਹ ਕੁਛ ਨਗਰ ਸੰਤ ਉੱਥੇ ਚਲੇ ਗਏ। ਉਹ ਸੰਤਾਂ ਨੂੰ ਟਾਈਮ ਨਾ ਦੇਣ, ਮੂਹਰੋਂ ਸੰਗਤ ਖੜ੍ਹੀ ਹੋ ਜਾਵੇ, ਉੱਠ ਕੇ ਉਹਨੂੰ ਟਾਈਮ ਦਿਓ, ਉਹ ਟਾਲਣ, ਉਹ ਇੱਕ ਦੋ ਚਾਰ ਵਾਰੀ ਲੋਕਾਂ ਨੇ ਫਿਰ ਉੱਠ ਕੇ ਖੜ੍ਹ ਕੇ ਰੌਲਾ ਪਾਤਾ ਵੀ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਸੁਣਾਓ, ਅਸੀਂ ਉਹਨਾਂ ਨੂੰ ਸੁਣਨਾ। ਉਹ ਜਦੋਂ ਇੱਕ ਖੜਾ ਦੁਨੀਆ ਸਾਰਾ ਪੰਡਾਲ ਖੜ੍ਹ ਗਿਆ, ਸੰਤ ਉਹ ਬਿਠਾਉਣ ਲੱਗੇ ਇੱਕ ਦੋ, ਸੁਖਜਿੰਦਰ ਸਿੰਘ ਦੂਜੇ ਤੀਜੇ, ਲੋਕ ਨਹੀਂ ਬੈਠੇ, ਫਿਰ ਸੰਤ ਜੀ ਰਾਜਸਰ ਉੱਠੇ, ਕਹਿੰਦੇ ਸੰਗਤ ਜੀ ਮੇਰੀ ਬੇਨਤੀ, ਸਾਰੇ ਬਹਿ ਜਾਓ। ਉਹ ਸਾਰੇ ਬਹਿ ਗਏ, ਉਹ ਜਦੋਂ ਸਾਰੇ ਬਹਿ ਗਏ ਨਾ, ਇੰਨੀ ਗੱਲ ਕਹਿੰਦੇ ਅਨਸਾਰ, ਅਤੇ ਉਹ ਸਾਰੇ ਕੇਂਦਰ ਦੇ ਜਿਹੜੇ ਮੰਤਰੀ ਦੇ ਵੱਡੇ ਲੀਡਰ ਸਨ ਨਾ, ਨੈਸ਼ ਇੰਡੀਆ ਲੈਵਲ ਦੇ ਮੰਤਰੀ ਜਿਹੜੇ ਸੀ, ਅਤੇ ਪ੍ਰਧਾਨ ਜਨਤਾ ਪਾਰਟੀ ਦਾ ਜਾਂ ਜੋ, ਉਹਨਾਂ ਦੀ ਨਿਗਾਹ ਜੇ ਆ ਵੀ ਹੈ, ਇੱਕ ਬੰਦਾ ਕਹਿੰਦਾ ਬਹਿ ਜਾਓ ਅਤੇ ਸਾਰੇ ਬਹਿ ਗਏ, ਜੇ ਉਹਨੂੰ ਨਹੀਂ ਬੁਲਾਉਂਦੇ ਤਾਂ ਸਾਰੀ ਦੁਨੀਆ ਉੱਠ ਕੇ ਖੜ੍ਹੀ ਹੋ ਗਈ। ਇਹ ਕੀ ਸ਼ਕਤੀ ਹੈ, ਜਾਣੀ ਕਿ ਉਹਦੀ ਸ਼ਕਤੀ ਦਾ ਵਿਖਾਵਾ ਹੋ ਗਿਆ, ਹੋ ਗਿਆ, ਬਿਨਾਂ ਬੋਲੇ ਵੀ ਹੋ ਗਿਆ, ਬਿਨਾਂ ਬੋਲੇ ਹੋ ਗਿਆ। ਉਹ ਫਿਰ ਸੰਤਾਂ ਨੇ ਕਿਹਾ ਨਹੀਂ ਭਾਈ, ਇਹਨਾਂ ਨੂੰ ਸੁਣੋ, ਇੱਕ ਦੋ ਬੋਲੋ, ਫਿਰ ਬੁਲਾਓ ਜੀ, ਉਹਨਾਂ ਨੂੰ ਬੁਲਾਓ, ਪਹਿਲਾਂ ਉਹਨਾਂ ਨੂੰ ਬੁਲਾਓ। ਚਲੋ, ਉਹ
संतां ने बुलाउणा पिया। संत जदों उठ के फिर बिठाउण लगे तो संत कहिंदे वी मैं आपे एक दो मिनट में गल खत्म करदा वी मेरा होर कोई विरोध नहीं, ये हाथी ते बैठा सी, मेरा यह विरोध सी, ये साडा सिधांतक विरोध है। जिहड़ियां राजनीतिक गल्लां इन्हां दीआं सुणो, इन्हां नाल गल्लां करो, जिहड़ियां करन वालीआं ने ध्यान नाल बैठो संगत। पर इहने आह गलती कीती सी ते मैं वो मेरी जिम्मेवारी है, मैं एक कौम दा सेवादार हाँ, संस्थक साल का आगू हाँ, मैं इनू जनाया भी गुरु ग्रंथ साहब तो वड्डा कोई नहीं, पंज प्यारे सवाए गुरु ग्रंथ साहब तो बगैर किसी अगे नहीं तुर सकते। ये जिहड़ी गल सी ना ये बदले संतां ने कही तो संत बहन लग गए। तो जदों हाथी का नाँ लैता तो तलवंडी नूं गुस्सा आ गया। अकाली दल का प्रधान सी, बड़े चढ़दी कला वाला बंदा सी, वह भी सधारण बंदा नहीं सी, बड़ा ठीक है भी कोई सधारण घटना कोई यही हो जानी दिमाग च ना होनी कि अलग चीज़ है, पर वैसे वो एक गुरसिख आदमी। मैं चाहूँगा छोटी जी घटना पेश कर दिओ। हाँ हाँ, वो खत्म कर दें गल। वो की है भी उन्हें वो भी उठ के बोल पिया, एक बादाम खाने साहब दूजा तीजा, लोग उठ के थे गर्मा गर्मी, लोग स्टेज नूं चढ़न इहनूं हन इदा। संत फिर उठे, संत आ गया, बह जाओ, तुहानूं इह कहा जे तुसीं नहीं बहना तो मैं चल जाणा जी, बैठो स्वागत सुनो इहनां दा। वो जो फिर लोग बह गए ना तो संत कहिंदे भाई मैं हुण चलिया, समाप्ति। संत आ गए ते वो संगत भी जिन्ना को सुनना ही उन्हां नूं भी इंज कह लिए भी ये एक सारियां घटनावां जिहड़ियां ने बाबा जरनैल सिंह दे खेमे विच पैंदियां रहियां जिहदे करके नाम उभर के आया। उभर के बिल्कुल जी दिल दीआं गहराइयां तों तुहाडे धन्नवाद जी। सो दर्शको, इस संपाई मुकम सिंह जी सोहणे सुचजे विस्थारक रूप दे विच जानकारियां दित्तियां ने, बड़ी छेती तुहाडी सेवा दे विच हाजिर होवांगा। किसी होर शख्सियत नाल दिओ इजाजत। वाहिगुरू जी का खालसा, वाहिगुरू जी की फतेह।